लो जी आपां पहुंच गए अंकारा सिटी। ये अपनी तुर्की दी कैपिटल है ते पहला हुंदी सी इस्तानबुल ते उस तो बाद फिर अंकारा नूं इत्थे दी कैपिटल बना दिता गया सी ते काफ़ी वधिया बिल्डिंगा बनिया ने इत्थे ते अगे देखदे आं होर किन्नियां की बिल्डिंगा जां किद्दां दा शहर है। आ देख लो जी किन्नियां सोहणियां बिल्डिंगा बनिया होईयां ने। शीशा गंदा होने करके थोड़ा जा साफ दिखाई नहीं दे रहा क्योंकि मच्छर बहुत मरे ने। स्पीड नाल जाइदा तो फिर वो मच्छर मरते ने शीशे के उत्ते सामने वाले। तो चलो जिन्ना भी दिखेगा बाकी है। तुर्की वाले ने सड़कों के उत्ते बड़े वट कढ़े हुए ने। सारे जिन्हें भी रोड ने इन्हां ते बहुत ही वधिया बनाए हुए ने। सारे रोड मेरे ख्याल च वधिया टैक्निक नाल इन्होंने बनाए ने क्योंकि साढ़े जर्मनी दे विच भी रोड इदां दे ने पर इन्होंने तो थोड़े जे होर भी हाई क्लास के बनाए ने क्योंकि हुण नवीं टैक्नोलॉजी आ गई ना इस करके वधिया बने ने। बाकी जड़िया बिल्डिंगा बनाई हुई तो भी बहुत सोहनिया ने। यह भी नवे अजक आर्कीटेक्ट नवे डिजाइन नवी बिल्डिंगा बहुत सोहनिया बनाईया ने। यह मेरे ख्याल च मैं तुर्की दे विच सब तो वधिया बिल्डिंगा देखिया ने हुण तक दे एक्सपीरियंस दे विच। सोहनिया डिजाइन बनाए हुए ने जिन्ने भी। नैक्सट टाइम आवांगे हाँ जरूर इनू अंकारा नू अंदरू दी एक्सप्लोर करांगे क्योंकि असी भी नहीं गए है अजे तक। टाइम थोड़ा जा घट आने की वजह नाल नहीं जा सकते थी। देख लो जी मकान चेक कर लो वाकई इन्होंने मकान वाले वट कढ़े पे ने। लो जी मिल गया टेस्ला का सुपर चार्जर। असी हाँ तुर्की दे शहर बोल्यू करके नाम है BOLU। तो इतने टेस्ला का सुपर चार्जर मिल गया सर। थोड़ा चार्जिंग करते हैं इतने इतने काफ़ी शॉपिंग सेंटर बने ने काफ़ी वड्डी मार्केट बनी और काफ़ी ब्रांड ने इतने US पोलो। असी तकरीबन अच्छ 500-550 किलोमीटर का सफर कर चुके हैं। असी चले सके कप्पाडोकिया तो हूँ असी इस टाइम बोल्यू करके शहर का नाम है। तो इतों की इस्तानबुल 250 किलोमीटर है तो बॉर्डर 500 किलोमीटर के आस पास है। इरादा तो यही है कि अज असी बॉर्डर क्रॉस कर जाइए बुलगारिया पहुँच जाइए। देखते हैं किदा का सफ़र रहा है तो ट्राई तो यही रहेगी कि बॉर्डर क्रॉस करिए। मार्केट तो काफ़ी वधिया बनी हुई इतने 50% डिस्काउंट भी लगे हुए हैं। हेलो यू हैव चार्जर फॉर एप्पल वॉच? नो नो ओके थैंक यू। देखो जी एक तुर्की की स्पेशल डिश हैगी जिसे उन्होंने पिज़्ज़ा टाइप चीज़ बनाई है और एक कैब है। इन्होंने अपना मीनू तैयार किया कोई ये पास्ता है सलाद हैगा नाल ते नाल जो भी कुछ खाना चाहो जिदा कि चिकन हो गया मटन हो गया वो चीज़ इन्होंने बनाई। ये तो तुसी शायद देखा ही होगा कितने खाधा हो दूरों कोई धर्म के किन्ने पक्के ने। इत्थे भी इन्होंने अंदर अपनी मस्जिद बनाई हुई है चल रहा नाल इन्हों का जो भी पढ़ते ने नमाज वगैरह। चेक करो जी इधर भी बहुत वड्डी मार्केट बनी। खाण पीन का बहुत ज़्यादा
ਸਮਾਨ ਹੈ ਇੱਥੇ। ਲਓ ਜੀ ਸਾਹਮਣੇ ਦਾ ਵਿਊ ਵੀ ਚੈੱਕ ਕੀਤਾ ਜਾਵੇ। ਇਹ ਦੇਖੋ ਜੀ ਇੱਕ BMW ਵਾਲੇ ਨੇ ਬਣਾਈ ਸੀ SUV ਇਲੈਕਟ੍ਰਿਕ ਸਵੀਡਨ ਤੋਂ ਆਈ ਹੈ। ਦੇਖੋ ਜੀ ਇਹਨਾਂ ਨੇ ਇੰਨੇ ਸੁਪਰ ਚਾਰਜਰ ਲਗਾਏ ਹੋਏ ਨੇ, ਮੈਂ ਪਹਿਲੀ ਵਾਰੀ ਦੇਖੇ ਨੇ ਇੰਨੇ, ਤਾਂ ਮੈਂ ਕਿਸੇ ਹੋਰ ਕੰਟਰੀ 'ਚ ਵੀ ਨਹੀਂ ਦੇਖੇ ਹੈਗੇ, ਸਾਰੇ ਕੰਟਰੀ 'ਚੋਂ ਲੰਘ ਕੇ ਆਏ ਇੰਨੇ ਸੁਪਰ ਚਾਰਜਰ ਨਹੀਂ ਲੱਗੇ ਹੈਗੇ। ਇਹ ਦੇਖੋ ਭਰਿਆ ਪਿਆ ਸਾਰਾ। ਲਓ ਜੀ ਗੱਡੀ ਹੋ ਗਈ ਆ ਫੁੱਲ ਚਾਰਜ, ਤਾਂ ਹੁਣ ਨਿਕਲੀਏ। ਗੁੱਡ ਮੋਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਰਾਤੀ ਅਸੀਂ ਇੱਥੇ ਹੋਟਲ ਲਿੱਤਾ ਸੀ, ਇਹਨਾਂ ਨੇ ਸਾਨੂੰ ਇਹ ਵਾਲਾ ਹੋਟਲ ਔਨਲਾਈਨ ਸ਼ੋਅ ਕੀਤਾ, ਅਤੇ ਇਹਨਾਂ ਨੇ ਔਨਲਾਈਨ ਕੁਛ ਹੋਰ ਫੋਟੋਆਂ ਚੜ੍ਹਾਈਆਂ ਹੋਈਆਂ ਸੀ, ਅਤੇ ਜਦੋਂ ਅਸੀਂ ਆਏ ਤਾਂ ਕੁਛ ਹੋਰ ਸੀ ਇੱਥੇ। ਅਤੇ ਜਿਸ ਪ੍ਰਾਈਜ਼ ਦੇ ਵਿੱਚ ਇਹਨਾਂ ਨੇ ਸਾਨੂੰ ਹੋਟਲ ਦਿੱਤਾ ਉਹ ਹੈ ਨਹੀਂ ਇਹਨਾਂ ਜੋਗਾ। ਮੈਂ ਤੁਹਾਨੂੰ ਦਿਖਾਉਂਦਾ ਕਿ ਕਿੱਦਾਂ ਦਾ ਹੋਟਲ ਹੈ, ਲਾਈਟਾਂ ਤੱਕ ਵੀ ਨਹੀਂ ਇਹਦੇ 'ਚ ਅੰਦਰ ਅੱਗੇ ਜਾ ਕੇ ਜਗਦੀਆਂ। ਇਹ ਦੇਖੋ ਇਹ ਵੀ ਕਦੇ ਕਦੇ ਹੋ ਜਾਂਦਾ ਕਿ ਦਿਖਾਉਂਦੇ ਕੁਛ ਹੋਰ ਨੇ ਅਤੇ ਦਿੰਦੇ ਕੁਛ ਹੋਰ ਨੇ। ਅੱਜ ਅਸੀਂ ਤੁਰਕੀ ਤੋਂ ਬੁਲਗਾਰੀਆ ਐਂਟਰ ਹੋਵਾਂਗੇ, ਤੁਰਕੀ ਨੂੰ ਕਰ ਦਿਆਂਗੇ ਅੱਜ ਬਾਏ ਬਾਏ। ਬਾਰਡਰ 'ਤੇ ਜਾ ਕੇ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ, ਕਿ ਤੁਰਕੀ ਦਾ ਜਿਹੜਾ ਮੇਨ ਬਾਰਡਰ ਹੈ ਉਹ ਅਸੀਂ ਇਸ ਵਾਰ ਕ੍ਰੋਸ ਕਰਾਂਗੇ। ਪਿਛਲੀ ਵਾਰੀ ਜਦੋਂ ਅਸੀਂ ਬਾਰਡਰ ਕ੍ਰੋਸ ਕੀਤਾ ਸੀ ਬੁਲਗਾਰੀਆ ਤੋਂ ਤੁਰਕੀ ਦਾ, ਉਹ ਥੋੜ੍ਹਾ ਸਾਈਡ ਤੋਂ ਕੀਤਾ ਸੀ, ਅਤੇ ਐਤਕੀ ਜਿਹੜਾ ਆਪਾਂ ਬਾਰਡਰ ਕ੍ਰੋਸ ਕਰਨਾ ਉਹ ਮੇਨ ਹਾਈਵੇ ਤੋਂ ਕਰਨਾ। ਅਤੇ ਪਹਿਲੀ ਵਾਰੀ ਐਕਸਪੀਰੀਅੰਸ ਇਹ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਉੱਥੇ, ਕਿੰਨਾ ਰਸ਼ ਹੈ। ਅਤੇ ਆਹ ਦੇਖੋ ਸਵਿਟਜ਼ਰਲੈਂਡ ਤੋਂ ਵੀ ਆਈਆਂ ਨੇ ਗੱਡੀਆਂ, ਇਹਨਾਂ ਨੇ ਵੀ ਇੱਥੇ ਕੋਈ ਹੋਟਲ ਲਿੱਤਾ ਹੋਣਾ। ਅਸੀਂ ਇਸ ਸ਼ਹਿਰ 'ਚ ਹਾਂ, ਇਸ ਸ਼ਹਿਰ ਦਾ ਨਾਮ ਹੈਗਾ ਕੋਰਲੂ ਕਰਕੇ। ਇਹ ਦੇਖੋ ਬ੍ਰੈਡ ਬਣਾ ਰਿਹਾ, ਬੇਕਰੀ ਹੈਗੀ ਇਹਦੀ। ਥੋੜ੍ਹਾ ਜਿਹਾ ਕੋਰਲੂ ਸ਼ਹਿਰ ਨੂੰ ਘੁੰਮ ਕੇ ਐਕਸਪਲੋਰ ਕਰੀਏ, ਹੈ ਤਾਂ ਛੋਟਾ ਜਿਹਾ ਹੀ ਇੱਧਰ ਏਰੀਆ ਪਰ ਘੁੰਮ ਕੇ ਦੇਖਦੇ ਹਾਂ। ਮਾਰਕੀਟ ਹੈ, ਇਹਨਾਂ ਨੇ ਛੋਟਾ ਜਿਹਾ ਸੈਂਟਰ ਬਣਾਇਆ ਹੋਇਆ, ਕਬੂਤਰ ਲੋਕ ਦਾਣਾ ਵੀ ਪਾ ਰਹੇ ਨੇ ਅਤੇ ਇਹ ਵੇਚਣ ਵਾਲੇ ਵੀ ਬੈਠੇ ਨੇ, ਲੋਕ ਇਹਨਾਂ ਕੋਲ ਦਾਣੇ ਖਰੀਦ ਕੇ ਅਤੇ ਅੱਗੇ ਇਹਨਾਂ ਨੂੰ ਕਬੂਤਰਾਂ ਨੂੰ ਪਾਉਂਦੇ ਨੇ। ਇਹ ਦੇਖੋ ਕਿਆ ਇਹਨਾਂ ਨੇ ਸਟੈਚੂ ਬਣਾਇਆ ਹੋਇਆ ਬ੍ਰੈਡ ਵੇਚਦੇ ਬੰਦੇ ਦਾ, ਲੱਗਦਾ ਕੋਈ ਮਸ਼ਹੂਰ ਹੈਗੇ ਨੇ ਇਹਨਾਂ ਦੇ ਬ੍ਰੈਡ ਇੱਥੇ ਦੇ ਕੋਈ। ਇਹ ਇੱਧਰ ਇਹਨਾਂ ਦੀ ਇੱਕ ਮਸਜਿਦ ਬਣੀ ਹੋਈ ਹੈ। ਠੀਕ ਹੈ ਜੀ, ਬ੍ਰੇਕਫਾਸਟ ਕਰਕੇ ਨਿਕਲਦੇ ਆਪਾਂ ਬੁਲਗਾਰੀਆ ਵੱਲ ਨੂੰ, ਅਤੇ ਬੁਲਗਾਰੀਆ ਔਰ ਤੁਰਕੀ ਦਾ ਜਿਹੜਾ ਬਾਰਡਰ ਹੈ ਉੱਥੇ ਜਾ ਕੇ ਬਣਾਵਾਂਗੇ। ਇਹ ਦੇਖੋ ਵੀ ਮਨਕਿਰਤ ਹੁੰਦੀ ਪਈ ਤਿਆਰ, ਚੂੰਡੀਆਂ ਕਰਾਉਂਦੀ ਪਈ ਹੈ। ਲਓ ਜੀ ਇਹਨਾਂ ਦੀ ਆਪਾਂ ਕਿਚਨ 'ਚ ਆਇਆ, ਇੱਥੇ ਮਿਲੇਗਾ ਆਪਾਂ ਨੂੰ ਬ੍ਰੇਕਫਾਸਟ। ਕੁਛ ਹੈਗਾ ਬ੍ਰੇਕਫਾਸਟ 'ਚ, ਚਾਏ ਬਣੀ ਪਿੱਤਰ। ਲਓ ਜੀ ਬ੍ਰੇਕਫਾਸਟ ਕਰ ਲਿੱਤਾ, ਸਮਾਨ ਵੀ ਪੈਕ ਹੈ। ਅੱਜ ਜਾਵਾਂਗੇ ਇੱਥੋਂ ਦੀ ਸੋਫੀਆ, ਅਤੇ ਉਹ ਹੈਗਾ 452 ਕਿਲੋਮੀਟਰਸ, ਲਗਭਗ 5 ਘੰਟੇ ਦਾ ਸਫ਼ਰ ਹੈ। ਅਤੇ ਵਿੱਚ ਹੋਏਗੀ ਬਾਰਡਰ ਕ੍ਰੋਸਿੰਗ ਇਸ ਸ਼ਹਿਰ ਦੇ ਕੋਲ ਅਦਿਰਨੇ। ਲਓ ਜੀ ਗੱਡੀ ਨੂੰ ਧਵਾਲੀਏ ਕਿਉਂਕਿ ਗੱਡੀ ਦਾ ਤਾਂ ਬਹੁਤ ਬੁਰਾ ਹਾਲ ਹੋਇਆ। ਅੱਗੇ ਦੇਖੋ ਤੁਸੀਂ
ਲਓ ਵੀ ਤੁਰਕੀ ਵਾਲਿਆਂ ਤੋਂ ਵੀ ਗੱਡੀ ਧਵਾਲੀਏ ਕਹਿਣਗੇ ਕਿ ਸਾਡੇ ਕੋਲ ਗੱਡੀ ਨਹੀਂ ਧਵਾਈ ਤੁਸੀਂ ਕਿਉਂਕਿ ਲਾਸਟ ਟਾਈਮ ਰੋਮਾਨੀਆ 'ਚ ਧਵਾਈ ਸੀ ਬੁਕਾਰੈਸਟ ਮੁੰਡਿਆਂ ਕੋਲ ਬਹੁਤ ਵਧੀਆ ਗੱਡੀ ਧੋਤੀ ਜਿਹਨਾਂ ਲੱਗਦਾ ਪੈਟਰੋਲ ਅਤੇ ਡੀਜ਼ਲ ਦਾ ਰੇਟ ਇੱਥੇ ਵੀ ਥੋੜ੍ਹੇ ਜਿਹੇ ਵੱਧ ਗਏ ਨੇ ਕਿਉਂਕਿ ਇੱਥੇ ਸ਼ੋਅ ਹੋ ਰਿਹਾ ਦੇਖੋਗੇ ਤੁਸੀਂ ਹੁਣ ਇਹ ਦੇਖੋ ਜੇ ਨਜ਼ਰ ਆ ਰਿਹਾ ਤਾਂ ਕਿਉਂਕਿ ਜਿਸ ਦਿਨ ਅਸੀਂ ਆਏ ਸੀ ਉਸ ਦਿਨ ਤਾਂ ਰੇਟ ਇਹਦਾ 28 ਪੁਆਇੰਟ ਕੁਛ ਸੀਗਾ ਪਰ ਅੱਜ ਤਾਂ ਰੇਟ ਇਹਦਾ ਬਹੁਤ ਜ਼ਿਆਦਾ ਲੱਗ ਰਿਹਾ ਦੇਖੋ ਮੈਂ ਸੋਚਦਾ ਸ਼ਾਇਦ ਕਾਪਾਡੋਕੀਆ 'ਚ ਹੀ ਰੇਟ ਜ਼ਿਆਦਾ ਹੋਇਆ ਪਰ ਚੈੱਕ ਕਰੋ ਲਓ ਜੀ ਰੈਡੀ ਹੋ ਗਈ ਆ ਗੱਡੀ ਸੁਕਾ ਰਿਹਾ ਮੁੰਡਾ ਬਸ 5 ਮਿੰਟ ਹੋਰ ਅਤੇ ਫਿਰ ਨਿਕਲਦੇ ਹਾਂ ਅੱਗੇ ਬਾਰਡਰ ਵੱਲ ਇਹਦਾ ਨਾਮ ਏਮੀ ਹੈ ਅਤੇ ਇਹਦਾ ਨਾਮ ਆਰਿਫ ਹੈ ਇਹਨਾਂ ਨੇ ਗੱਡੀ ਧੋਤੀ ਇਹ ਤੁਰਕੀ ਦਾ ਲਾਸਟ ਸ਼ਹਿਰ ਹੈਗਾ ਦਿਰਨੇ ਬਾਰਡਰ ਏਰੀਆ ਥੋੜ੍ਹਾ ਜਿਹਾ ਇਸ ਤੋਂ ਦੂਰ ਹੋਣਾ ਮੇਰੇ ਖਿਆਲ 'ਚ 20-25 ਕਿਲੋਮੀਟਰ ਹੋਰ ਹੋਏਗਾ ਇਸ ਤੋਂ ਵੀ ਬੁਲਗਾਰੀਆ ਦਾ ਬਾਰਡਰ ਲਓ ਜੀ ਆਪਾਂ ਪਹੁੰਚ ਚੱਲੇ ਹਾਂ ਬਾਰਡਰ ਦੇ ਬਿਲਕੁਲ ਕਰੀਬ ਲਾਈਨ ਨਾ ਲੱਗੀ ਹੋਵੇ ਅੱਗੇ ਮੇਰੇ ਖਿਆਲ 'ਚ ਤਾਂ ਨਹੀਂ ਹੈਗਾ ਨਾ ਰਸ਼ ਲਓ ਜੀ ਸ਼ੁਰੂ ਹੋ ਗਿਆ ਇੱਥੋਂ ਦੀ ਬਾਰਡਰ ਏਰੀਆ ਇੱਧਰ ਰੈਸਟੋਰੈਂਟ ਬਣੇ ਨੇ ਖੱਬੇ ਪਾਸੇ ਪੈਟਰੋਲ ਪੰਪ ਉੱਧਰੋਂ ਜਿਹੜੀ ਜਨਤਾ ਆ ਰਹੀ ਹੈ ਬੁਲਗਾਰੀਆ ਤੋਂ ਘੁੰਮਣ ਵਾਸਤੇ ਬਾਕੀ ਟਰੱਕਾਂ ਵਾਸਤੇ ਰਾਈਟ ਸਾਈਡ ਰਸ਼ ਤਾਂ ਨਹੀਂ ਹੈਗਾ ਅੱਜ ਬਿਲਕੁਲ ਵੀ ਅੱਗੇ ਨਾ ਹੋਵੇ ਬੁਲਗਾਰੀਆ ਵਾਲੇ ਬਾਰਡਰ 'ਤੇ ਦੋ ਗੱਡੀਆਂ ਨੇ ਆਪਣੇ ਅੱਗੇ ਵਾਧੂ ਲੈਣ ਲੱਗੀ ਹੋਈ ਕਿਹੜੇ ਪਾਸੇ ਜਾਈਏ ਇੱਧਰ ਚੱਲਦੇ ਹਾਂ ਸ਼ਾਇਦ ਥੋੜ੍ਹਾ ਘੱਟ ਲੱਗ ਰਿਹਾ ਇਹ ਤਾਂ ਲੱਗਦਾ ਤੁਰਕੀ ਨੂੰ ਲੁੱਟ ਕੇ ਲੈ ਚੱਲਿਆ ਦੋ ਗੱਡੀਆਂ ਰਹੀਆਂ ਜੀ ਦੋ ਇੱਥੇ ਕਰ ਰਹੇ ਨੇ ਪਾਸਪੋਰਟ ਦਾ ਕੰਟਰੋਲ ਓਕੇ ਹੁਣ ਕਿੱਧਰ ਜਾਣਾ ਇੱਧਰ ਬੰਦ ਕੀਤਾ ਇਹ ਵੀ ਤੁਰਕੀ ਵਾਲਿਆਂ ਦਾ ਹੀ ਹੈ ਅੱਜ ਤੱਕ ਵੀ ਕਸਟਮ ਕੰਟਰੋਲ ਲਓ ਜੀ ਕਸਟਮ ਵਾਲਿਆਂ ਨੇ ਤਾਂ ਕੁਛ ਨਹੀਂ ਪੁੱਛਿਆ ਪਿੱਛੇ ਪਿੱਛੇ ਚੱਲਦੇ ਹਾਂ
ओके गिले गिले बाय बाय तुर्की। लो जी असी एंटर हो गए हूँ बुल्गारिया दे बॉर्डर दे अंदर, ते तुर्की दा बॉर्डर रह गया पिछे, इस करके तुर्की बाय बाय गिले गिले। लो जी इत्थे लगे ने मेरे ख्याल च स्कैनर लगे ने कैमरे नाल जो भी स्कैन कर रहे ने, ते सामने जिहड़ी पुलिस चेक कर रही सारिआं नूं। ਗੱਲ ਨੋਟ ਕੀਤੀ ਕਿ ਜਿਹੜੀ ਜਰਮਨ ਦੀ ਗੱਡੀ ਹੈ ਉਹਨੂੰ ਬਹੁਤ ਘੱਟ ਪੁੱਛਦੇ ਨੇ ਅਤੇ ਰੁਕਦੇ ਵੀ ਬਹੁਤ ਘੱਟ ਨੇ। ਬਾਕੀ ਹੁਣ ਇੱਥੇ ਬੁਲਗਾਰੀਆ 'ਚ ਦੇਖਦੇ ਹਾਂ ਕੀ ਕਹਿੰਦੇ ਨੇ। ਜਿਹੜੇ ਲੋਕ ਬੱਸ ਤੋਂ ਆਏ ਨੇ ਟਰੈਵਲ ਕਰਕੇ ਉਹਨਾਂ ਦਾ ਪਾਸਪੋਰਟ ਕੰਟਰੋਲ ਇਸ ਸਾਈਡ ਕਰ ਰਹੇ ਨੇ। ਇਹ ਖੜ੍ਹੀ ਇਹਨਾਂ ਦੀ ਬੱਸ, तीन गड्डियां बुल्गारिया वाले भी कर रहे ने पासपोर्ट कंट्रोल। हो सकता है कि गड्डी खिला के भी देखन। वीजा वेट कर लो कह रहे हैं, मेरे ख्याल से गड्डी खिला के देखेंगे एक पूरी। चेक करना ओके। पेपर दिता पता नहीं की लिखा रहे थे, हम चेक कर रहे हैं। स्टैंप लगी मेरे ख्याल च कस्टम दी, ते कहंदे ने जाओ ऑफिशियली हम एंटर हो गए हैं ਬੁਲਗਾਰੀਆ ਦੇ ਅੰਦਰ। ਲੱਗਦਾ ਇੱਕ ਸਟੈਪ ਹੋਰ ਹੈ ਹਜੇ ਤੱਕ। ਓ ਉੱਥੇ ਦੇਣਾ ਪੇਪਰ ਹੈ, ਲੱਗਦਾ ਇੱਥੇ ਸਟੈਂਪ ਦੇਣੇ ਤਾਂ ਨਹੀਂ ਲੱਗਣਾ। ਓਕੇ ਜਰਮਨ ਦੀ ਗੱਡੀ ਨੂੰ ਤੇ ਕਹਿੰਦੇ ਜਾਓ ਜੀ ਜਾਓ ਨਿਕਲੋ। ਥੈਂਕ ਯੂ। ਲਓ ਜੀ ਵੈਲਕਮ ਟੂ ਦਾ ਬੁਲਗਾਰੀਆ। ਲਓ ਜੀ ਟੈਸਲਾ ਦਾ ਨੈਵੀਗੇਸ਼ਨ ਸਿਸਟਮ ਫਿਰ ਯੂਰਪ ਦੇ ਵਿੱਚ ਚੱਲਦਾ ਹੈ ਅਤੇ ਫਿਰ ਚੱਲਣਾ ਸ਼ੁਰੂ ਹੋ ਗਿਆ। ਹੁਣ ਇਹਦੇ ਨੂੰ ਵਾਈਫਾਈ ਦੇ ਨਾਲ ਕਨੈਕਟ ਕਰਨ ਦੀ ਜ਼ਰੂਰਤ ਨਹੀਂ ਪਏਗੀ, ਹੁਣ ਇਹਨੇ ਆਪਣੇ ਆਪ ਹੀ ਚਲੀ ਜਾਣਾ। ਪੂਰੇ ਤੁਰਕੀ ਦੇ ਵਿੱਚ ਵੈਸੇ ਸਾਨੂੰ ਆਪਣੇ ਮੋਬਾਈਲ ਦੇ ਨਾਲ ਕਨੈਕਟ ਕਰਕੇ ਇਹਨੂੰ ਰੱਖਣਾ ਪਿਆ, ਫਿਰ ਇਹਦਾ ਜਿਹੜਾ ਨੈਟਵਰਕ ਸੀ ਸਾਰਾ ਕੰਮ ਕਰਦਾ ਹੈ। ਇਹ ਸਾਹਮਣੇ ਜਿਹੜੇ ਪਹਾੜ ਦਿਖਾਈ ਦੇ ਰਹੇ ਨੇ ਇਹ ਹੈਗੇ ਨੇ ਗ੍ਰੀਸਲੈਂਡ ਦੇ, ਕਿਉਂਕਿ ਗ੍ਰੀਸ ਦਾ ਵੀ ਬਾਰਡਰ ਲੱਗਦਾ ਨਾ ਇੱਧਰੋਂ ਦੀ ਇਹਨਾਂ ਨੂੰ। ਇਹ
ਅਸੀਂ ਹੁਣ ਜਾਵਾਂਗੇ ਸੋਫੀਆ ਤੇ ਸੋਫੀਆ ਹੈਗਾ ਇੱਥੋਂ ਦੀ 274 ਕਿਲੋਮੀਟਰ ਲਗਭਗ 3 ਘੰਟੇ ਲੱਗਣਗੇ ਇੱਥੋਂ ਦੀ ਸੋਫੀਆ ਜਾ ਕੇ ਦੇਖਾਂਗੇ ਥੋੜਾ ਜਿਹਾ ਸੈਂਟਰ ਲੋ ਜੀ ਬੁਲਗਾਰੀਆ ਪਹੁੰਚਦੇ ਹੀ ਪਹਿਲਾਂ ਪੈਟਰੋਲ ਪੰਪ ਤੇ ਰੁਕੇ ਆ ਇੱਥੇ ਆਈਸ ਕਰਾ ਲਿੱਤੀ ਬੱਚਿਆਂ ਨੇ ਤੇ ਇੱਥੇ ਹੀ ਇੱਕ ਇਲੈਕਟ੍ਰਿਕ ਚਾਰਜਰ ਬਣਿਆ ਹੋਇਆ ਗੱਡੀ ਵਾਸਤੇ ਤੁਹਾਨੂੰ ਦਿਖਾਉਣਾ ਮੈਂ ਇਹ ਪੈਟਰੋਲ ਪੰਪ ਤੇ ਹੀ ਬਣਾਇਆ ਇਹਨਾਂ ਨੇ ਤੇ ਜੇ ਕੋਈ ਵੀਰ ਇੱਥੋਂ ਲੰਘੇ ਤਾਂ ਚਾਰਜ ਕਰ ਸਕਦੇ ਹੋ ਤੁਸੀਂ ਬਿਲਕੁਲ ਯੂਰਪ ਦੇ ਵਿੱਚ ਹੁਣ ਅੱਗੇ ਚਾਰਜਰਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਇੰਨੀ ਕਿਉਂਕਿ ਟੈਸਲਾ ਦੇ ਸੁਪਰ ਚਾਰਜਰ ਵੀ ਕਾਫੀ ਹੈਗੇ ਨੇ ਇੱਥੇ ਤਾਂ ਇਹ ਬਣਿਆ ਹੋਇਆ ਇੱਥੇ ਇਲੈਕਟ੍ਰਿਕ ਚਾਰਜਰ ਜੋ ਬੁਲਗਾਰੀਆ ਦੀ ਕਰੰਸੀ ਹੈਗੀ ਆ ਉਹ 1 ਯੂਰੋ ਦੇ 1.96 BGN ਬਣਦੇ ਨੇ ਇਹ ਹੈਗਾ ਚਾਰਜਰ ਹਾਈਪਰ ਚਾਰਜਰ ਜਿਨ੍ਹਾਂ ਨੇ ਕਾਰਡ ਵਗੈਰਾ ਬਣਾਏ ਹੋਏ ਨੇ ਅਤੇ ਉਹ ਉੱਥੇ ਕਾਰਡ ਨੂੰ ਟੱਚ ਕਰਕੇ ਅਤੇ ਅੱਗੇ ਚਾਰਜਿੰਗ ਕਰ ਸਕਦੇ ਨੇ ਨਹੀਂ ਤਾਂ ਐਂ ਕੋਡ ਵੀ ਸਕੈਨ ਹੋ ਜਾਂਦਾ ਅਤੇ ਇਹਦੀ ਐਪ ਵੀ ਬਣੀ ਹੋਈ ਹੈ